ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਚੈਨਲ ਜੁਗਲੂ ਐਜੂਕੇਸ਼ਨ ਵਿੱਚ। ਜਿਵੇਂ ਕਿ ਆਪਾਂ ਇੱਕ ਲੜੀ ਚਲਾਈ ਹੋਈ ਹੈ ਆਇਲਸ ਪੰਜਾਬੀ 'ਚ, ਉਹਦਾ ਅੱਜ 8ਵਾਂ ਦਿਨ ਹੈ ਅਤੇ ਪਿਛਲੇ 7 ਦਿਨਾਂ 'ਚ ਲਗਭਗ ਆਪਾਂ ਬੇਸਿਕ ਸਾਰਾ ਕਲੀਅਰ ਕਰ ਲਿਆ। ਇਹ ਕੀ ਹੁੰਦਾ, ਕਿਵੇਂ ਦੇਣਾ, ਕਿਵੇਂ ਭਰਨਾ, ਸਭ ਨਿਬੇੜਤਾ। ਅਤੇ ਅੱਜ ਆਪਾਂ ਲਿਸਨਿੰਗ ਆਇਲਸ ਲਿਸਨਿੰਗ ਦੇ ਪੇਪਰ ਤੋਂ ਸ਼ੁਰੂ ਕਰਾਂਗੇ। ਆਪਾਂ ਇੱਕ ਸੈਂਪਲ ਲਿਸਨਿੰਗ ਪੇਪਰ ਕਰਾਂਗੇ ਅਤੇ ਤੁਹਾਨੂੰ ਸਾਰਿਆਂ ਨੂੰ ਇਹਦੇ ਨਾਲ ਇਹ ਵੀ ਪਤਾ ਲੱਗ ਜੂ ਵੀ ਇਹ ਕਿਵੇਂ ਜੇ ਹੁੰਦਾ, ਕਿਵੇਂ ਜੇ ਪੇਪਰ ਆਉਂਦਾ ਹੁੰਦਾ, ਕੀ ਉਹਦੇ 'ਚ ਹੁੰਦਾ। ਅਤੇ ਤੁਸੀਂ ਬੜਾ ਧਿਆਨ ਬਣਾ ਕੇ ਰੱਖਣਾ ਤਾਂ ਕਿ ਤੁਹਾਨੂੰ ਇਹ ਬੜਾ ਚੰਗੀ ਤਰ੍ਹਾਂ ਸਮਝ ਆ ਸਕੇ ਵੀ ਇਹ ਹੁੰਦਾ ਕੀ ਆ, ਕਿਵੇਂ ਹੁੰਦਾ, ਉਹ ਇੱਕ ਵਾਰੀ ਤੁਹਾਨੂੰ ਸਾਰਾ ਪਤਾ ਲੱਗ ਜੇ। ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਨਾਲ ਤੁਸੀਂ ਸਕਰੀਨ 'ਤੇ ਧਿਆਨ ਬਣਾ ਕੇ ਰੱਖਿਓ ਅਤੇ ਇੱਕ ਆਪਣੇ ਈਅਰਫੋਨਸ ਹੈੱਡਫੋਨਸ ਚੱਕ ਲਓ, ਉਹ ਕੰਨਾਂ 'ਤੇ ਲਾ ਲਓ, ਕਿਉਂਕਿ ਉਹਨਾਂ ਨਾਲ ਜਿਹੜੀ ਆਵਾਜ਼ ਆ ਉਹ ਸਾਨੂੰ ਥੋੜ੍ਹੀ ਜਿਹੀ ਵੱਧ ਸਮਝ ਆਉਂਦੀ ਆ। ਅਤੇ ਜਦੋਂ ਪੇਪਰ ਹੋਊਗਾ ਉੱਥੇ ਵੀ ਸਾਨੂੰ ਹੈੱਡਫੋਨਸ ਜ਼ਰੂਰ ਦਿੱਤੇ ਜਾਣਗੇ, ਕੰਨਾਂ 'ਤੇ ਸਾਡੇ ਲਾਏ ਹੁੰਦੇ ਆ ਤਾਂ ਕਿ ਨੋਇਜ਼ ਘੱਟ ਜੇ, ਜਿਹੜਾ ਬਾਹਰੀ ਨੋਇਜ਼ ਹੁੰਦਾ ਉਹ ਘੱਟ ਜੇ ਅਤੇ ਆਵਾਜ਼ ਸਾਨੂੰ ਵਧੀਆ ਸਮਝ ਆਵੇ। ਇਸ ਕਰਕੇ ਤੁਸੀਂ ਵੀ ਲਾ ਲਓ ਅਤੇ ਆਓ ਆਪਾਂ ਹੁਣ ਸ਼ੁਰੂ ਕਰਦੇ ਹਾਂ। ਲਓ ਜੀ, ਦੇਖੋ ਪਾਰਟ ਪਹਿਲਾ ਆ ਗਿਆ ਆਪਣੇ ਕੋਲੇ, ਕੁਐਸਚਨਸ 1 ਤੋਂ 8। ਥੱਲੇ ਇੱਕ ਫਾਰਮ ਦਿੱਤਾ ਹੋਇਆ, ਉਹ ਕਹਿੰਦੇ ਇਹ ਪੂਰਾ ਕਰ ਦਿਓ। ਰਾਈਟ ਨੋ ਮੋਰ ਦੈਨ 3 ਵਰਡਸ ਐਂਡ ਔਰ ਅ ਨੰਬਰ। ਕਹਿੰਦੇ ਤੁਸੀਂ 3 ਸ਼ਬਦਾਂ ਤੋਂ ਵੱਧ ਸ਼ਬਦ ਨਹੀਂ ਲਿਖਣੇ ਅਤੇ ਇੱਕ ਨੰਬਰ ਵੀ ਤੁਸੀਂ ਲਿਖ ਸਕਦੇ ਹੋ। ਇਹ ਤੁਹਾਨੂੰ ਉਹਨਾਂ ਨੇ ਹਦਾਇਤ ਦੇਤੀ। ਹਦਾਇਤ ਪੜ੍ਹਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਜਦੋਂ ਵੀ ਤੁਸੀਂ ਕੋਈ ਹੱਲ ਕਰੋ ਪੇਪਰ ਤਾਂ ਉੱਤੇ ਹਦਾਇਤ ਜ਼ਰੂਰ ਪੜ੍ਹਿਆ ਕਰੋ। ਅੱਗੇ ਦੇਖਦੇ ਹਾਂ ਆਪਾਂ, ਇੱਕ ਫਾਰਮ ਜਿਹਾ ਬਣਿਆ ਹੋਇਆ ਹੈਗਾ। ਹੁਣ ਆਪਾਂ ਲਿਸਨਿੰਗ ਆਡੀਓ ਸ਼ੁਰੂ ਕਰਦੇ ਹਾਂ ਅਤੇ ਤੁਸੀਂ ਨਾਲ ਸੁਣੀ ਜਾਇਓ। You will hear a telephone conversation between a customer and an agent at a company which ships large boxes overseas. ਹੁਣ ਉਹ ਕਹਿੰਦਾ ਭਾਈ ਤੁਸੀਂ ਇੱਕ ਟੈਲੀਫੋਨ ਵਾਲੀ ਗੱਲਬਾਤ ਸੁਣੋਗੇ। ਇਹ ਗੱਲਬਾਤ ਕਿਹਦੇ ਵਿੱਚ ਹੋ ਰਹੀ ਆ? ਇੱਕ ਕਸਟਮਰ ਦੇ ਵਿੱਚ, ਇੱਕ ਗਾਹਕ ਦੇ ਵਿੱਚ ਅਤੇ ਇੱਕ ਕੰਪਨੀ ਦੇ ਏਜੰਟ ਦੇ ਵਿੱਚ, ਜਿਹੜੀ ਕੰਪਨੀ ਕੇ ਵੱਡੇ ਬਾਕਸ ਬਾਹਰਲੇ ਦੇਸ਼ਾਂ 'ਚ ਭੇਜਦੀ ਆ, ਸ਼ਿਪ ਕਰਦੀ ਆ ਜਾਂ ਕਹਿ ਲਓ ਡਾਕ ਭੇਜਦੀ ਆ। ਠੀਕ ਹੈ ਜੀ, ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਅਤੇ ਅੱਗੇ ਨਾਲ ਤੁਸੀਂ ਦੇਖੋ ਇੱਕ ਫਾਰਮ ਬਣਿਆ ਹੋਇਆ, ਉੱਥੇ ਜਿਵੇਂ ਨੇਮ ਲਿਖਿਆ ਹੋਇਆ, ਨੇਮ ਜੈਕੋਬ, ਅੱਗੇ ਨਾਮ ਦੇ ਕੁਝ ਹੋਰ ਵੀ ਲੱਗਿਆ ਹੋਊਗਾ, ਉੱਥੇ ਖਾਲੀ ਥਾਂ ਛੱਡੀ ਆ ਅਤੇ 1 ਨੰਬਰ ਲਿਖਿਆ ਹੋਇਆ। ਮਤਲਬ ਆਪਾਂ ਪਹਿਲਾ ਉੱਤਰ ਇੱਥੇ ਭਰਨਾ ਗਾ। ਇਹ ਜਿਹੜੀ ਗੱਲਬਾਤ ਹੋ ਰਹੀ ਹੈ ਇਹਨੂੰ ਸੁਣ ਕੇ, ਸਮਾਰ ਕੇ, ਧਿਆਨ ਨਾਲ ਸੁਣ ਕੇ ਵੀ ਇਹਦੇ ਨਾਮ ਦੇ ਨਾਲ ਕੀ ਲੱਗੂਗਾ। ਦੂਜੇ 'ਤੇ ਦੇਖੋ ਐਡਰੈਸ ਟੂ ਬੀ ਕਲੈਕਟਡ ਫਰੋਮ, ਵੀ ਜਿਹੜਾ ਉਹ ਕੋਈ ਚੀਜ਼ ਆ ਉਹ ਕਿੱਥੋਂ ਕਲੈਕਟ ਕਰਨੀ ਆ। ਡੈਸ਼ ਪਾਈ ਹੋਈ ਆ ਕਾਲਜ, ਮਤਲਬ ਕਾਲਜ ਦਾ ਨਾਮ ਹੋਊਗਾ, ਉਹ ਆਪਾਂ ਧਿਆਨ ਨਾਲ ਸੁਣਨਾ ਅਤੇ ਉਹ ਇੱਥੇ ਭਰਨਾ। ਚਲੋ ਹੁਣ ਆਪਾਂ ਸੁਣਦੇ ਹਾਂ ਅਤੇ ਇਹਨਾਂ ਦੋਨਾਂ ਦਾ ਉੱਤਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। Good morning, Packham's shipping agents. Can I help you? Oh, yes. I'm ringing to make inquiries about sending a large box, a container, back home to Kenya from the UK. Yes, of course. Would you like me to try and find some quotations for you? Yes, that'd be great. Thank you. Well, first of all, I need a few details from you. Fine. Can I take your name? It's Jacob Mkere. Can you spell your surname, please? Yes, it's M-K-E-R-E. Is that M for mother? Yes. Thank you. ਹੁਣ ਮੈਨੂੰ ਲੱਗਦਾ ਤੁਸੀਂ ਬੜੇ ਧਿਆਨ ਨਾਲ ਸੁਣ ਰਹੇ ਹੋਵੋਗੇ। ਨਾਂ ਤਾਂ ਤੁਸੀਂ ਸੁਣ ਲਿਆ ਹੋਊਗਾ। ਦੇਖੋ ਨਾਮ ਥੋੜ੍ਹਾ ਜਿਹਾ ਔਖਾ ਸੀ, ਪਰ ਉਹਨੇ ਫੇਰ ਇੱਕ ਵਾਰ ਰਿਪੀਟ ਕੀਤਾ ਵੀ ਮੈਨੂੰ ਇਹਦੇ ਸਪੈਲਿੰਗਸ ਦੱਸ ਦਿਓ, ਅਤੇ ਉਹਨੇ ਕੱਲਾ ਅੱਖਰ ਬੋਲਿਆ ਅਤੇ ਤੁਸੀਂ ਸੁਣ ਵੀ ਲਿਆ ਹੋਣਾ। ਇਸ ਤਰ੍ਹਾਂ ਤੁਸੀਂ ਕਾਹਲੀ ਵੀ ਨਹੀਂ ਕਰਨੀ, ਬੜੇ ਧਿਆਨ ਦੇ ਨਾਲ ਸੁਣਦੇ ਜਾਣਾ। ਤੁਹਾਨੂੰ ਹੋ ਸਕਦਾ ਚੀਜ਼ਾਂ ਸੌਖੀਆਂ ਕਰਕੇ ਦੱਸ ਦੇਣ। ਚਲੋ ਹੁਣ ਆਪਾਂ ਅੱਗੇ ਵੱਧਦੇ ਹਾਂ। And you say that you will be sending the box to Kenya? That's right. And where would you like the box picked up from? From college, if possible. Yes, of course. I'll take down the address now. It's Westall College. Is that W-E-S-T-A-L-L? Yes, college. Westall College. ਹੁਣ ਅੱਗੇ ਦੇਖੋ ਜਿਹੜਾ ਆਪਣਾ ਅਗਲਾ ਪ੍ਰਸ਼ਨ ਸੀ ਉਹ ਇਹ ਸੀ ਵੀ ਕਿੱਥੋਂ ਕਲੈਕਟ ਕਰਨਾ, ਕਿੱਥੋਂ ਚੱਕਣਾ, ਹੈ ਨਾ, ਐਡਰੈਸ ਦੱਸਣਾ। ਅਤੇ ਉਹਨੇ ਕਾਲਜ ਦਾ ਨਾਮ ਵੀ ਦੱਸਿਆ ਅਤੇ ਸਪੈਲਿੰਗਸ ਵੀ ਦੱਸੇ, ਅਤੇ ਇਹੀ ਆਪਣੇ ਦੂਜੇ ਪ੍ਰਸ਼ਨ ਦਾ ਉੱਤਰ ਹੈ। ਮੈਨੂੰ ਲੱਗਦਾ ਇਹ ਵੀ ਤੁਹਾਨੂੰ ਸਮਝ ਆ ਹੀ ਗਿਆ ਹੋਊਗਾ। ਆਓ ਜੀ ਹੁਣ ਆਪਾਂ ਅੱਗੇ ਵੱਧਦੇ ਹਾਂ। And where's that? It's Downlands Road in Bristol. Oh, yes, I know it. And the postcode? It's BS8 9PU. Right.
ਹੁਣ ਦੇਖੋ ਅੱਗੇ ਉਹਨੇ ਪੋਸਟ ਕੋਡ ਪੁੱਛਿਆ, ਜਿਵੇਂ ਆਪਣਾ ਪਿੰਨ ਕੋਡ ਨਹੀਂ ਹੁੰਦਾ, ਤੇ ਉਹਨੇ ਕੱਲਾ ਕੱਲਾ ਅੱਖਰ ਬੋਲ ਕੇ ਫਿਰ ਪੋਸਟ ਕੋਡ ਦੱਸਿਆ, ਤੇ ਤੁਸੀਂ ਆਰਾਮ ਦੇ ਨਾਲ ਨੋਟ ਕਰ ਸਕਦੇ ਹੋ। ਤੇ ਹੁਣ ਅੱਗੇ ਦੇਖੋ ਇੱਕ ਡੱਬੇ ਦੀ ਫੋਟੋ ਜੀ ਬਣੀ ਹੋਈ ਆ, ਉਹਦੇ ਤੇ ਲੈਂਥ ਲਿਖੀ ਹੋਈ ਆ ਪਹਿਲਾਂ ਹੀ, ਤੇ ਵਿਡਥ ਵਾਲੀ ਥਾਂ ਤੇ ਡੈਸ਼ ਡੈਸ਼ ਆ, ਹਾਈਟ ਵਾਲੀ ਥਾਂ ਤੇ ਵੀ ਡੈਸ਼ ਡੈਸ਼ ਆ, ਮਤਲਬ ਆਪਾਂ ਵਿਡਥ ਵੀ ਭਰਨੀ ਆ, ਹਾਈਟ ਵੀ ਭਰਨੀ ਆ। ਇਸ ਕਰਕੇ ਬੜੇ ਧਿਆਨ ਨਾਲ ਸੁਣਿਓ, ਆਪਾਂ ਸੁਣ ਕੇ ਹੀ ਇਹਦਾ ਉੱਤਰ ਲੱਭਣਾ। And I need to know the size. Yes, I've measured it carefully and it's 1.5 metres long. Right. 0.75 metres wide. Okay. And it's 0.5 metres high or deep. Great. ਹੁਣ ਉਹਨੇ ਦੇਖੋ ਵਿਡਥ ਵੀ ਦੱਸਤੀ, ਹਾਈਟ ਵੀ ਦੱਸਤੀ, ਤੇ ਤੁਸੀਂ ਲਿਖ ਲੈਣਾ। ਹੁਣ ਅੱਗੇ ਦੇਖੋ ਅਗਲੇ ਪ੍ਰਸ਼ਨ ਆ ਗਏ 6ਵਾਂ 7ਵਾਂ ਤੇ 8ਵਾਂ। ਉੱਤੇ ਲਿਖਿਆ ਹੋਇਆ ਕੰਟੈਂਟਸ, ਤੇ ਇੱਕ ਚੀਜ਼ ਲਿਖੀ ਹੋਈ ਹੈ ਕਲੋਜ਼, ਵੀ ਕੱਪੜੇ ਨੇ, ਤੇ 6ਵਾਂ ਤੇ 7ਵਾਂ ਖਾਲੀ ਛੱਡਿਆ ਹੋਇਆ। ਦੋ ਚੀਜ਼ਾਂ ਉਹ 'ਚ ਹੋਰ ਹੋਣਗੀਆਂ, ਉਹ ਆਪਾਂ ਆਡੀਓ ਸੁਣ ਕੇ ਪਤਾ ਕਰਨੀਆਂ ਵੀ ਕੀ ਨੇ। ਤੇ ਅੱਗੇ 8ਵਾਂ ਗਾ ਟੋਟਲ ਐਸਟੀਮੇਟਡ ਵੈਲਿਊ, ਵੀ ਉਹ ਡੱਬੇ ਜਿਹੜਾ ਸਮਾਨ ਹੋਊ ਉਹਦੀ ਕਿੰਨੀ ਕੀਮਤ ਆ, ਉਹ ਵੀ ਆਪਾਂ ਆਡੀਓ 'ਚ ਸੁਣਾਂਗੇ ਤੇ ਇੱਥੇ ਭਰ ਦਾਂਗੇ। ਚਲੋ ਬਈ ਹੁਣ ਆਪਾਂ ਧਿਆਨ ਨਾਲ ਸੁਣਦੇ ਹਾਂ ਤੇ ਇਹਦਾ ਹੱਲ ਕਰਦੇ ਹਾਂ। So I'll calculate the volume in a moment and get some quotes for that. But first, can you tell me, very generally, what will be in the box? Yes, there's mostly clothes. Okay. And there's some books. Okay, good. Anything else? Yes, there's also some toys. ਦੇਖੋ ਹੁਣ ਇੱਕ ਚੀਜ਼ ਉਹਦੀ ਸਕਿਪ ਹੋ ਗਈ ਸੀ, ਉਹਨੇ ਟੋਇਜ਼ ਦੁਬਾਰੇ ਬੋਲਿਆ। ਇਸ ਕਰਕੇ ਆਪਾਂ ਬੜੇ ਧਿਆਨ ਨਾਲ ਸੁਣਨਾ, ਵੀ ਹੋ ਸਕਦਾ ਅਗਲਾ ਉੱਤਰ ਸਾਨੂੰ ਅਗਲੀ ਗੱਲ 'ਚ ਮਿਲ ਜੇ। Okay, and what is the total value, do you think, of the contents? Well, the main costs are the clothes and the books. They'll be about £1,500. But then the toys are about another 200. So I'd put down £1,700. ਹੁਣ ਦੇਖੋ ਉਹਨੇ ਇਹ ਗੱਲ ਕਹੀ ਵੀ ਕੱਪੜੇ ਤੇ ਕਿਤਾਬਾਂ ਦੀ ਕੀਮਤ ਲਗਭਗ 1500 ਪਾਉਂਡਸ ਹੈ। ਅੱਗੇ ਵੀ ਸੁਣਨਾ, ਅੱਗੇ ਉਹਨੇ ਕਿਹਾ ਵੀ ਜਿਹੜੇ ਟੋਇਜ਼ ਨੇ ਉਹਨਾਂ ਦੀ ਵੀ ਲਗਭਗ 200 ਪਾਉਂਡਸ ਕੀਮਤ ਆ, ਤੇ ਇਸ ਕਰਕੇ ਇਹ ਕੁੱਲ ਮਿਲਾ ਕੇ ਹੋ ਗਿਆ 1700। ਤੁਸੀਂ ਉਲਝ ਨਹੀਂ ਜਾਣਾ, 1500 ਜਾਂ 200 ਨਹੀਂ ਲਿਖਣਾ। ਐਂਡ ਤੇ ਦੇਖੋ ਟੋਟਲ ਐਸਟੀਮੇਟਡ ਵੈਲਿਊ ਪੁੱਛਿਆ, ਆਪਾਂ 1700 ਲਿਖਾਂਗੇ। ਠੀਕ ਹੈ ਜੀ। ਪਾਉਂਡ ਦਾ ਸਾਈਨ ਅੱਗੇ ਪਹਿਲਾਂ ਹੀ ਬਣਿਆ ਹੋਇਆ, ਇਸ ਕਰਕੇ ਆਪਾਂ 1700 ਲਿਖ ਦਾਂਗੇ। ਆਪਣਾ ਉੱਤਰ ਹੋ ਗਿਆ। ਤੇ ਹੁਣ ਅੱਗੇ ਤੁਹਾਨੂੰ ਦਿਖਾਉਣੇ ਆ ਆਪਣੀ ਆਨਸਰ ਸ਼ੀਟ। ਆਇਲਸ ਦੀ ਲਿਸਨਿੰਗ ਦੀ ਆਨਸਰ ਸ਼ੀਟ ਇਹੋ ਜੀ ਹੁੰਦੀ ਆ। ਦੇਖੋ ਉਹਦੇ ਤੇ ਪਹਿਲਾਂ ਆਪਾਂ ਕੈਂਡੀਡੇਟ ਨਾਮ, ਆਪਣਾ ਨਾਮ ਲਿਖਣਾ, ਸਾਰਾ ਕੁਝ ਕੈਪੀਟਲ ਅੱਖਰਾਂ 'ਚ ਹੀ ਭਰ ਲਿਆ ਕਰੋ। ਕੈਂਡੀਡੇਟ ਨੰਬਰ ਲਿਖਣਾ, ਫਿਰ ਉਹ ਤੁਹਾਨੂੰ ਦਿੱਤਾ ਹੋਊਗਾ। ਸੈਂਟਰ ਨੰਬਰ ਲਿਖਣਾ, ਉਹ ਵੀ ਤੁਹਾਨੂੰ ਉਹੀ ਦੇ ਦੇਣਗੇ। ਟੈਸਟ ਡੇਟ, ਤੁਸੀਂ ਜਿਹੜੀ ਡੇਟ ਨੂੰ ਟੈਸਟ ਤੁਹਾਡਾ ਹੋ ਰਿਹਾ ਉਹ ਤੁਸੀਂ ਭਰ ਦੇਣੀ ਆ। ਅੱਗੇ ਦੇਖੋ ਬਣੇ ਹੋਏ ਨੇ ਤੁਹਾਡੇ ਕੋਲ ਡੱਬੀਆਂ, ਪਹਿਲੇ ਦਾ ਉੱਤਰ ਲਿਖਣਾ, ਦੂਜੇ ਦਾ, ਤੀਜੇ ਦਾ, ਚੌਥੇ ਦਾ। ਇਹ ਆਪਾਂ ਪੈਨਸਿਲ ਨਾਲ ਕਰਨਾ। ਜਿਹੜਾ ਵੀ ਉੱਤਰ ਤੁਸੀਂ ਲਿਖਣਾ, ਮੰਨ ਲਓ ਟੋਏ ਲਿਖਣਾ, ਟੀ ਕੈਪੀਟਲ, ਓ ਕੈਪੀਟਲ, ਵਾਈ ਕੈਪੀਟਲ, ਸਾਰਾ ਕੁਝ ਕੈਪੀਟਲ 'ਚ ਹੀ ਲਿਖ ਦਿਆ ਕਰੋ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਨੂੰ ਪਤਾ ਵੀ 40 ਪ੍ਰਸ਼ਨ ਹੁੰਦੇ ਨੇ ਕੁੱਲ, 1 ਘੰਟੇ ਦਾ ਪੇਪਰ ਹੁੰਦਾ ਗਾ। ਤੇ ਦੇਖੋ 40 ਆਪਣੇ ਕੋਲ ਡੱਬੀਆਂ ਬਣੀਆਂ ਹੋਈਆਂ ਨੇ, ਸਾਰਿਆਂ 'ਚ ਤੁਸੀਂ ਉੱਤਰ ਲਿਖ ਦੇਣਾ। ਤੇ ਇਹ ਆਪਣੀ ਇਹਦੀ ਆਨਸਰ ਸ਼ੀਟ। ਤੇ ਇੱਕ ਗੱਲ ਹੋਰ ਨੋਟ ਕਰ ਲਓ ਕਿ ਇਹ ਜਿਹੜੀ ਆਡੀਓ ਚੱਲੂਗੀ ਪੇਪਰ 'ਚ, ਲਿਸਨਿੰਗ ਦੀ ਆਡੀਓ ਤੁਸੀਂ ਸੁਣੋਗੇ, ਉਹਨੂੰ ਨਾ ਤਾਂ ਤੁਸੀਂ ਰਿਪੀਟ ਕਰ ਸਕਦੇ ਹੋ, ਨਾ ਹੀ ਰੀਪਲੇ ਕਰ ਸਕਦੇ ਹੋ। ਮਤਲਬ ਉਹ ਇੱਕ ਵਾਰੀ ਹੀ ਚੱਲਦੀ ਜਾਊਗੀ। ਜੇ ਕੋਈ ਉੱਤਰ ਸਕਿਪ ਹੋ ਗਿਆ ਤਾਂ ਸਮਝ ਲਓ ਹੋ ਗਿਆ, ਫਿਰ ਬਾਹਲੀ ਟੈਨਸ਼ਨ ਨਹੀਂ ਲੈਣੀ, ਫਿਰ ਅੱਗੇ ਵੱਧ ਜਾਣਾ। ਉਹ ਤਾਂ ਗਿਆ ਤਾਂ ਸਮਝ ਲਓ ਗਿਆ। ਇੱਕ ਹੋਰ ਬੜੀ ਜ਼ਰੂਰੀ ਗੱਲ ਇਹ ਆ ਕਿ ਆਪਾਂ ਉੱਤਰ ਪਹਿਲਾਂ ਕੁਐਸਚਨ ਪੇਪਰ 'ਤੇ ਲਿਖਣੇ ਹੁੰਦੇ ਨੇ। ਜਿੱਥੇ ਜਿੱਥੇ ਖਾਲੀ ਥਾਵਾਂ ਬਣੀਆਂ ਉੱਥੇ ਉੱਥੇ ਆਪਾਂ ਭਰੀ ਜਾਵਾਂਗੇ। ਤੇ ਅਖੀਰ 'ਚ ਜਦੋਂ ਆਡੀਓ ਖਤਮ ਹੁੰਦੀ ਆ, ਉਹ ਸਾਨੂੰ ਇਹ ਕਹਿ ਦੇਣਗੇ ਵੀ ਤੁਹਾਡੇ ਕੋਲੇ 10 ਮਿੰਟ ਨੇ, ਤੁਸੀਂ ਆਪਦੇ ਉੱਤਰ ਆਨਸਰ ਸ਼ੀਟ ਤੇ ਤਾਰ ਲਓ। ਆਪਾਂ ਇਹ ਨਹੀਂ ਕਰਨਾ ਵੀ ਸਿੱਧੇ ਆਨਸਰ ਸ਼ੀਟ ਤੇ ਲਿਖਣ ਲੱਗ ਜਾਈਏ, ਕਿਉਂਕਿ ਜਦੋਂ ਆਪਾਂ ਆਨਸਰ ਸ਼ੀਟ ਤੇ ਸਿੱਧੇ ਲਿਖਾਂਗੇ ਤਾਂ ਉੱਧਰੋਂ ਪ੍ਰਸ਼ਨ ਦੇਖਾਂਗੇ, ਇੱਧਰ ਲਿਖਾਂਗੇ, ਥੋੜਾ ਜਿਹਾ ਅਜੀਬ ਜਿਹਾ ਲੱਗਦਾ। ਸਿੱਧਾ ਨਾਲ ਦੀ ਨਾਲ ਹੀ ਜਿੱਥੇ ਖਾਲੀ ਥਾਂ ਬਣੀ ਆ ਉੱਥੇ ਹੀ ਲਿਖ ਲਓ, ਬਾਅਦ 'ਚ ਆਪਾਂ ਨੂੰ ਉੱਤਰ ਤਾਰਨ ਦਾ ਸਮਾਂ ਮਿਲ ਜਾਂਦਾ। ਹੁਣ ਅੱਗੇ ਆਪਾਂ ਇੱਕ ਤੁਹਾਡੀ ਹੈਲਪ ਲਈ ਛੋਟਾ ਜਿਹਾ ਕੰਮ ਹੋਰ ਕਰਤਾ, ਤਾਂ ਕਿ ਤੁਹਾਨੂੰ ਹੋਰ ਇਹ ਬੜਾ ਚੰਗੀ ਤਰ੍ਹਾਂ ਸਮਝ ਆ ਜੇ। ਆਪਾਂ ਕੀ ਕਰਿਆ, ਜਿਹੜੀ ਇਹ ਹੁਣ ਗੱਲਬਾਤ ਹੋਈ ਸੀ ਉਹ ਸਾਰੀ ਉਹਦੀ ਟਰਾਂਸਕ੍ਰਿਪਟ, ਮਤਲਬ ਉਹ ਇੰਗਲਿਸ਼ 'ਚ ਲਿਖਤੀ ਸਾਰੀ, ਤੇ ਥੱਲੇ ਆਡੀਓ ਚਲਾਤੀ। ਤੁਸੀਂ ਇਹ ਸਾਰੀ ਸੁਣੋ, ਨਾਲ ਨਾਲ ਪੜ੍ਹੋ। ਇਹਦੇ ਨਾਲ ਨਾਲੇ ਤਾਂ ਤੁਹਾਡੀ ਲਿਸਨਿੰਗ ਥੋੜ੍ਹੀ ਜਿਹੀ ਇੰਪਰੂਵ ਹੋਊਗੀ। ਤੁਹਾਨੂੰ ਪੜ੍ਹ ਕੇ ਜਦੋਂ ਨਾਲ ਨਾਲ ਸੁਣੋਗੇ ਤੁਹਾਨੂੰ ਵੱਧ ਨਜ਼ਾਰਾ ਆਊਗਾ, ਵਧੀਆ ਫੀਲ ਹੋਊਗਾ। ਤੁਹਾਨੂੰ ਲੱਗੂਗਾ ਵੀ ਹਾਂ ਤੁਸੀਂ ਚੀਜ਼ਾਂ ਨੂੰ ਸਹੀ ਤਰ੍ਹਾਂ ਪੜ੍ਹ ਰਹੇ ਹੋ, ਤੁਸੀਂ ਕੁਝ ਨਵਾਂ ਸਿੱਖ ਰਹੇ ਹੋ, ਕਿਵੇਂ ਉਚਾਰਨ ਹੋਇਆ ਉਹ ਤੁਹਾਨੂੰ ਪਤਾ ਲੱਗ ਰਿਹਾ। ਈਅਰਫੋਨਸ, ਹੈੱਡਫੋਨਸ ਲਾ ਕੇ ਰੱਖੋ ਤੇ ਨਾਲ ਤੁਸੀਂ ਸੁਣੀ ਜਾਇਓ, ਨਾਲ ਪੜ੍ਹੀ ਜਾਇਓ। ਤੇ ਖਿਆਲ ਰੱਖਿਓ ਵੀ ਹਾਂ ਤੁਸੀਂ ਜਿਹੜਾ ਸੁਣ ਰਹੇ ਸੀ
ਜੋ ਚੀਜ਼ ਸਮਝ ਰਹੇ ਸੀ ਉਹ ਬਿਲਕੁਲ ਸਹੀ ਸਮਝ ਰਹੇ ਸੀ। ਇਸੇ ਤਰ੍ਹਾਂ ਦੇ ਨਾਲ ਤੁਸੀਂ ਸਾਰੀ ਆਡੀਓ ਇਹ ਸੁਣਿਓ। ਲਓ ਜੀ ਹੁਣ ਸ਼ੁਰੂ ਕਰ ਲਓ ਆਪਣੀ ਆਡੀਓ, ਤਿਆਰ ਹੋ ਜਾਓ। ਆਪਾਂ ਸਾਰਾ ਕੁਛ ਕੱਲਾ ਕੱਲੀ ਚੀਜ਼ ਕਰ ਲੈਣੀ, ਆਪਾਂ ਕੁਛ ਰਹਿਣ ਨਹੀਂ ਦੇਣਾ। ਅੱਜ ਆਪਾਂ ਇਹਦਾ ਸੈਂਪਲ ਕੀਤਾ ਤੇ ਲਿਸਨਿੰਗ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਪਤਾ ਲੱਗ ਜੇ, ਆਈਡੀਆ ਹੋ ਜੇ ਵੀ ਹੈ ਕੀ ਆ ਤੇ ਕੁਛ ਪਿੱਛੇ ਬਾਕੀ ਰਹੇ ਨਾ। ਲਓ ਜੀ ਸ਼ੁਰੂ ਕਰਦੇ ਆਂ। You will hear a telephone conversation between a customer and an agent at a company which ships large boxes overseas. Good morning. Packham's shipping agents. Can I help you? Oh, yes. I'm ringing to make inquiries about sending a large box, a container, back home to Kenya from the UK. Yes, of course. Would you like me to try and find some quotations for you? Yes, that'd be great. Thank you. Well, first of all, I need a few details from you. Fine. Can I take your name? It's Jacob Mkere. Can you spell your surname, please? Yes, it's M-K-E-R-E. Is that M for mother? Yes. Thank you. And you say that you will be sending the box to Kenya? That's right. And where would you like the box picked up from? From college, if possible. Yes, of course. I'll take down the address now. It's Westall College. Is that W-E-S-T-A-L-L? Yes, college. Westall College. And where's that? It's Downlands Road in Bristol. Oh, yes, I know it. And the postcode? It's BS8 9PU. Right. And I need to know the size. Yes, I've measured it carefully and it's 1.5 metres long. Right. 0.75 metres wide. Okay. And it's 0.5 metres high or deep. Great. So I'll calculate the volume in a moment and get some quotes for that. But first, can you tell me, very generally, what will be in the box? Yes, there's mostly clothes. Okay. And there's some books. Okay, good. Anything else? Yes, there's also some toys. Okay, and what is the total value, do you think, of the contents? Well, the main costs are the clothes and the books. They'll be about £1,500. But then the toys are about another 200. So I'd put down £1,700. ਇਹ ਸੀ ਆਪਣੀ ਸੈਂਪਲ ਲਿਸਨਿੰਗ। ਉਮੀਦ ਕਰਦੇ ਹਾਂ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਤੁਸੀਂ ਚੀਜ਼ਾਂ ਸਮਝੀਆਂ ਹੋਣਗੀਆਂ, ਸਿੱਖੀਆਂ ਹੋਣਗੀਆਂ। ਜੇ ਫਿਰ ਵੀ ਕੋਈ ਡਾਊਟ ਜਾਂ ਕਨਫਿਊਜ਼ਨ ਹੈ ਤਾਂ ਕਮੈਂਟ ਕਰਕੇ ਜ਼ਰੂਰ ਪੁੱਛੋ ਤੇ ਇੱਕ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਹੁਣ ਕੱਲ੍ਹ ਨੂੰ ਆਪਾਂ ਸੈਂਪਲ ਰੀਡਿੰਗ ਸਟਾਰਟ ਕਰਾਂਗੇ ਉਹਦੀ ਤੁਹਾਨੂੰ ਨੋਟੀਫਿਕੇਸ਼ਨ ਆ ਜੇ ਤੇ ਉਹਨੂੰ ਵੀ ਤੁਸੀਂ ਨਾਲ ਦੀ ਨਾਲ ਖੋਲ੍ਹ ਕੇ ਦੇਖ ਸਕੋ। ਅਗਲੀ ਵੀਡੀਓ ਲੈ ਕੇ ਜਲਦੀ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।